زور امام زمان نمازی بسم اللہ الرحمن الرحیم اللہم کن لبنی فی حاضر ساوت وفی کل ساوت من ساوت وولیم محافظ مقاعد مناسر تاوت اس کے نحو ازبیت تاوانوات مدر یا رب محمد وعالم صلی اللہ علیہ سلوات پڑھو سرکار زیارت بلند پھر بھی درود ہو بلند آواز نال محمد طارق حسین خان جس کہانی مالک صحت کامل عطا فرماوے نذیر حسین نو مالک اولاد نرین عطا فرماوے جتنے مومن بیمار ہیں مالک شفا دے وے بے اولاد نو مالک 14 صدقہ اولاد نرین عطا فرماوے ساڈا پڑھیا تہاڈا سنیا سہی قبول فرماوے سلوات پڑھو نوکری شروع کری بِاللَّهِ مِنَ الشَّيْطَانِ اللَّعِينِ الرَّجِيمِ بِسْمِ اللَّهِ الرَّحْمَنِ الرَّحِيمِ الصلوات الحمد للہ رب العالمین بلند صلوات الصلاۃ والسلام اشرف الانبیاء والمرسلین صلوات خطبہ ختم قصیدہ شروع گلا کرنی ہیں اپنے مولا علی علیہ السلام نال تو صحیح سننی ہیں تے اسا پڑھ دئیے ہیں تے سن دئیے آپ یا علی یا علی جتھے راتے میں قصیدہ شروع مکایا ہی نا ہن او تو شروع کرے نا جتھے راتے قصیدہ مکایا ہی او تو شروع کرے نا جتھے راتے قصیدہ مکایا ہی او تو شروع کرے نا بندے نو سمجھ نہیں آ رہی سمجھ سکدے ہی نہیں مولا علی بندے دی سمجھ آندا ہی نہیں کیونکہ پاک رسول فرمائے علی نو اللہ جاندا یا میں محمد جاندا ساڈا وچ نہ ہی کوئی نہیں اذانو چپ کر کے مان لینا چاہیے تے کئی نہ لڑنا نہیں کیونکہ علی مولا سمجھ آندا ہی نہیں جے مخالفت کرنی ہے اس کرنی تو میں انہوں نہیں روک سکتے وہ خود نہیں روک سکتا یہ ساری مجبوری دی گل تے بالکل سارے ہیکو ونجو مالک تو سلامت رکھے شیعہ سنی ساڑا ملک سکون نال او جنہ کلمہ نہیں پڑھیا او سکون نال راندے پہ انہاں نو کوئی ٹینشن نہیں تے اسا نبیاں دے سلطان نو من کے قرآن پڑھ کے نمازاں پڑھ کے ایک دوے نال لڑیے کوئی چنگی گل ہے سانو ہیک ہونا چاہیے سارے مسلمانوں نو تو میں عرض یہ کر رہا کہ آخری حج تو پاک محمد واپس آ رہے ہیں آخری حج تو واپس آ رہے ہیں سوا لکھ حجی نالے قرآن ہی پڑھیندا پہ نماز ہی پڑھیندیا پہ روزے ہی رکھ دین ٹھیک ہے نا حج بھی کیتی آندن تے جہاد بھی سارے اگے جڑے ہن ہو چکے
لا الہ الا اللہ بندے پڑھ دین، محمد و رسول اللہ پڑھ دین، قرآن ہی پڑھ دین، نماز ہی پڑھ دین، اجا دین ہی مکمل کوئی نہیں، اللہ دی قسم ہے کوئی نہیں، جائے آکھے اسے دی قسم پہ چینا دین مکمل ہوئے جدو پاک رسول نے علی جن ولی اللہ دا اعلان کیتا ہے، من کنتو مولا ہو فہذا علی جن مولا، اللہ کیا آج دین مکمل ہوئے، الیوم اکملت لکم دینت، آج دین مکمل ہوئے، نعمتا تمام ہوئیں، اتنا ضروری ہے مولا علی، ہر شب بندہ پڑھتا رہے تو مکمل ہی نہیں ہوتا، علی جن ولی اللہ پڑھے تو وقت اللہ دے آج دین مکمل ہوئے، یا علی تو ایسا سارے رل کے اپنے مولا علی نال گل کر لی ہے اجازت ہے نا، مکمل دین ہے جب مرتضی تیرے بغیر، سلامت رب ہے نا، مکمل دین ہے جب مرتضی تیرے بغیر، نا مکمل دین ہے جب مرتضی تیرے بغیر، نا مکمل دین ہے جب مرتضی مرتضی تیرے بغیر، نا مکمل دین ہے جب مرتضی تیرے بغیر، کس طرح ہوگا مکمل لا الہ تیرے بغیر، یا علی آباد رہو، یا علی یا علی، اسا یہ سارے وسیلے والے لوگ آئے جڑی تھے بیٹھے، اسا تا وسیلہ بڑے نے تے تا اللہ کول منگ دے، اے دے ایک انڈیا راند ہے ڈاکٹر کوڑے منہ والا، اس آخیا وسیلہ حرام ہے، میں آخیا 10 فٹ دا کوٹھا پایا تے اونوں سیڑھی پوڑی کائی نہیں جی، اے دے تے تو چڑھ ونجے تے وات تے سمان ویسا میں اللہ تائی لگا ویسے جی، اے کوٹھے تے تو نہیں چڑھ سکدا تے پھر اللہ تائی نہیں وائی سکدا، پھر وسیلہ بنانا چاہیدا، میں نو گلاں یاد دیوائیاں، میں کہ بڑے مسئلے کردا ہیں، میں تا وسیلے تو بغیر نہیں جا سکدا، چونکہ بڑیاں بڑیاں وسیلے بڑا ہے، انہوں گل کری جاوا یاد دیوائی، ہاں بھائی کے سلامت کو ملے تیرے وسیلے کے سوا، مولا علی علیہ السلام نال گلا پہ کرتا، جب نہیں ملتا خدا تیرے بغیر، اچھا وقت بھر دینے بھائی، مولا علی علیہ السلام نو آکھے او میرا آقا میرا رہبر
میرا پیشوا مولا علی تیرے وسیلے تو بغیر میں کیویں منگا کے ترا مجھ کو ملے تیرے وسیلے مصطفیٰ سے جب نہیں ملتا خدا تیرے بغیر میرا آج سن دے ہوندے ہو نا ہر کئی پڑھے بے پردے دے باروں ادو پاک رسول ہیں تے پرو اللہ ہی پردے دے پرو اللہ ہی ادو پاک رسول ادو آواز آن دیئی ادنم منی ادنم میں حیران ہاں بھی کی کر دے کی ہیں وہ کیویں خدا ہے جڑا پردے دے پرو ہے تے ادو کوئی نہیں خدا او ہے جڑا ہر جگہ تے موجود ہے ہاں اے پردے دے پرو جڑی ہے او کئی اللہ دی نشانی ہے خدا نہیں خدا ہر جا تے موجود ہے میرا بھائی ہر جا تے خدا موجود ہے ٹھیک ہے نا تو میرا بھائی اتھے اے سارے مندن جو لہ جا علی ہائی تو گفتگو ہوئی ٹھیک ہے جدو اسا اتنا جان دے نہیں اگر رولج پہن دے نہیں میں جڑے ہی ہاں بس ٹھیک ہے لہ جا سارے پیر دائی اتھائیں گال مکا لینے ختم تمام شود جڑا شیر میں ہون پڑھو آنا سارے کل تو سنے تھے لکھیا پہ آئے تھے اتھے جبریل آیا تھے اللہ بھیجیا تھے جبریل آیا تھے اللہ بھیجیا میں آیا کہ بھئی آیا تھے ہی جناب جبریل علیہ السلام آئے لیکن واہ میرا مولا علی میں نے کوئی سمجھ نہیں آ رہی ایک ہی میں آئے میں اپنے مولا نال ایو گل کیتی ہے گفتگو تیری نماز جس نے کی اسے کب جبریل سے ہے رابطہ تیرے بغیر واہ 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 اے آئے لے آئے لے بسم اللہ پہلی مجلس سے گھٹیا گھٹیا آواز لگ سی دو ہی تو وائن لگ سی آج دن دی پہلی مجلس سے باقی جسل پانچ چھیں پڑھنی ہیں تب یہ ٹھیک ہوئی سی اے آئلی اے آئلی توجہ کریں شیر بھائی سکلین شاہ جی ایڈا پیارا شیر ہے نا جیڑے میں ہوں ہون نہیں بھامنا ہے تیرے بغیر تیرے بغیر وہ پہلا موضوع ختم ہو گیا اے ہون اگر میں پڑھنا جی تیرے بغیر توجہ کریں ترائے شابان مالا حسین علیہ السلام تشریف گھنے ویرون کے دساں اوہ ستر ہزار فرشتے نو گھن کے اللہ دی طرف جناب جبریل بھی آگئے مبارک دیوان واسطے تھے رستے فطروس مل گیا انہوں چاہیے ہے اے اللہ دا سزا یافتہ فرشتہ او بھی نال آگیا مبارک دیتی تے ہاتھ بند کے جناب جبریل آگیا آقا اے اللہ دا سزا یافتہ ہزارہ سال ان ہو گئے جزیرے پیان تھے آج میں میرے کل پوچھا کدے جا رہے ہیں میں کہا حسین بادشاہ آگئے یہ آدھا میں سکون مل گیا تھے میں نوں لیوان تے اے آگئے اے بھی مبارک دیں دے سرکار فرمایا اے انہی مبارک ہو گئی تو ان حسین مولا دے بادشاہ دے جھولے کو لائن اے جھولے کو لائن بیٹھے انہوں آقا محمد مصطفیٰ آئے جھک کے نواز سے دی پیشانی چمی فرمایا حسین وے کون آئے بیٹھے ان توجہ کریں فطرو سائے اللہ دا سزا یافتہ شفا چاندے معافی چاندے سزا اللہ دیتی ہے معافی سارے بوئتے آیا بیٹھے معافی چاندے نانا تُسا شفا کیوں نے گھنا دیں دے تُسا ہی تے دے سکتے ہو پاک محمد نے پتر دمو چمکے گل کریا کیے جا میں الہ نے
फिर आए बिना पढ़ भी सकते हो तो सुन भी सकते हो। मैं जरा शेर हूं पढ़ने लगा हैरान कर देने वाला शेर बंदे आदि भाई जान जो मौला हुसैन अलैहिस्सलाम ने दसवीं दी रात वीरों दसवीं दी रात 9 लाख कुल मंगी अक्सर पढ़वें दिन मंगी हुई रात मैं आदा नहीं नहीं बख्शी हुई रात मौला ने उन्होंने एक रात की मोहलत होर दिती मंगी नहीं मोहलत दिती है मेरे को सबूत है वो मैं सबूत देना चाहना दे के मोहलत रात के होर से कहा चाबी ने दे के मोहलत रात के होर से कहा चाबी ने नाम कमल है हमारे कल रहो सलामत रहो आए बड़ा ठंडा नारा मारे ये भी साढ़े मजा बच के बंदियां नूं बुरे काम तो रोकना ते चंगे काम दी सलाह देनी ए निशानी मोमेंट ठीक है ना ये करना चाहिए बुरे काम तो बंदे नूं रोकना चाहिए ते चंगे काम दी सलाह देनी चाहिए भाई ओए आए कर अगर चंगा रासे आए कर ते चंगा रासे आए ना कर रोल वही से यानी ये होना चाहिए जेड़े बंदे मजलस तो रुकेंदे बैठे वो केड़े चंगे बंदे उन्होंने मैं कह हाँ खैरुल अमल है लोगां को जन्नत दी राविखा खैरुल अमल है लोगां को जन्नत दी राविखा खैरुल अमल लोगां को जन्नत दी राविखा जागो मेरा पुत्र जागो अमल है लोगां को जन्नत दी राविखा पुछे कोई खुदा द घर ते कर भला दिखा पुछे कोई खुदा द घर ते कर भला दिखा एक बंदा माशरे च वधो सी ते आखसी हट वन्यो पक्की दे वन्यो है जन्नत वन्यो हाँ क्यों तो ओ इन मथे वाले पास हट भी करे चले हट वन्यो याली तो फरिश्ते ओदे पास वेख के आखसन मेरा रब क्यों विखे नमाज़ा को पास रखे मेरा
ਦਾ ਨਮਾਜ਼ਾਂ ਕੋ ਪਾਸ ਰੱਖੇ ਦਿਲ ਵਿੱਚ ਅਲੀ ਅਮੀਰ ਦੀ ਮੈਂ ਕੋ ਵਿਲਾ ਵਿਖਾ ਦਿਲ ਵਿੱਚ ਅਲੀ ਅਮੀਰ ਦੀ ਮੈਂ ਕੋ ਵਿਲਾ ਵਿਖਾ ਮੌਲਾ ਤੁਹਾਨੂੰ ਸਲਾਮਤ ਰੱਖੇ ਮੈਂ ਇੱਕ ਸਤਰ ਮਸਾਹਿਬ ਦੀ ਪੜ੍ਹਨੀ ਤੇ ਦੁਆ ਦੇ ਛੋੜਨੀ ਇੱਕ ਅੱਛੀ ਇਹ ਸਿਰਫ ਜ਼ਾਕਰੀ ਸੁਣਦੇ ਨੇ ਜ਼ੋਰ ਨਹੀਂ ਵੇਦੇ ਇਸ ਵਾਸਤੇ ਇਹ ਮੁਕਾਣੀ ਲੋਕ ਇਹਨਾਂ ਦੇ ਆਵਣ ਨਾਲ ਪਤਾ ਲੱਗਦਾ ਜੀ ਇਹ ਮੁਕਾਣ ਜਿਵੇਂ ਹਨ ਮੈਂ ਪੂਰੀ ਦੁਨੀਆਂ ਤੇ ਤੁਹਾਡਾ ਜ਼ਿਕਰ ਕੀਤਾ ਹੈ ਕੱਛੀ ਵਾਲੇ ਮੁਕਾਣੀ ਹਨ ਮੈਂ ਹੁਸੈਨ ਬਾਦਸ਼ਾਹ ਦੇ ਸੋਹਣੇ ਪੁੱਤਰ ਅਲੀ ਅਕਬਰ ਦੇ ਹਿੱਸੇ ਦਾ ਜ਼ਿਕਰ ਹਾਂ ਜਦਾਂ ਦਾ ਅਲੀ ਅਕਬਰ ਜ਼ੀਨ ਤੋਂ ਲੱਥ ਹੈ ਜਵਾਨੀ ਹੱਥ ਵਾਲੀ ਮਲੇਂਦੀ ਇਹ ਉਹ ਜਵਾਨ ਹੈ ਜਿਹਨੂੰ ਮਲਕਲ ਮੌਤ ਰੁਣੇ ਮੌਤ ਰੁਣੀ ਹੈ ਬਿਸਮਿਲ੍ਲਾ ਇਹਦੀ ਮੌਤ ਦਾ ਸੁਣ ਕੇ ਦੁਨੀਆਂ ਤੇ ਕਈ ਮੌਤਾਂ ਹੋਈਆਂ ਹੈ ਅਲੀ ਅਕਬਰ ਦੁਨੀਆਂ ਤੋਂ ਟੁੱਟ ਗਿਆ ਜਿਹੜਾ ਸਾਬਰਾਂ ਦਾ ਸੁਲਤਾਨ ਆਈ ਉਹ ਵੀ ਬਹੁ ਔਖਾ ਟੁਰੇ ਭੇਣ ਡਿੱਠਾ ਤੇ ਬਿਰਾ ਕੋਲ ਪੁੱਛਿਆ ਇੰਜ ਕਿਉਂ ਟੁਰੇ ਮੈਂ ਅਕਬਰ ਚਾਹੀ ਸੈਦ ਅਦਤੇ ਤੂੰ ਬਾਹਰ ਨਾ ਭਾਵੇਂ ਮੇਰਾ ਲੱਖ ਅਕਬਰ ਕੁਛ ਵੰਜੇ ਬੀਬੀ ਆਖੇ ਇੰਜ ਕਿਉਂ ਟੁਰੇ ਹੈ ਸੈਦਾ ਦੇ ਆਖਿਰ ਮੈਂ ਪਿਉ ਤਾਂ ਨਾ ਇਹ ਮੈਨੂੰ ਫਿਤਰਤ ਤੁਰਿਆ ਹੈ ਉਸ ਆਖਿਆ ਮੈਂ ਲਾਹਦਾ ਪਿਆ ਮੈਂ ਆਖਿਆ ਮੈਂ ਆਹਦਾ ਪਿਆ ਜੜ ਗਿਆ ਅਕਬਰ ਆਖਿਆ ਮੈਂ ਲਾਹਦਾ ਪਿਆ ਮੇਰਾ ਛੇਕੜੀ ਸਲਾ ਬੀਬੀ ਅਦੀ ਤਾਂ ਤਾਂ ਬੁਰਕਾ ਪਾ ਕੇ ਮੈਂ ਆਈ ਖੜੀ ਹਾਂ ਜੀ ਮੈਂ ਚਾਹੀਦੀ ਹਾਂ ਸੈਦਾ ਦੇ ਤੁਸਾਂ ਬਾਹਰ ਨਾ ਹੋ ਬੀਬੀ ਫਿਰ ਮੈਨੇ ਤੁਸਾਂ ਇੰਜ ਨਾ ਟੁਰੋ ਜਿਵੇਂ ਟੁਰਦੇ ਪਏ ਹੋ ਫਰਮਾਇਆ ਨਹੀਂ ਟੁਰਦਾ ਹੁਣ ਮੈਂ ਜ਼ੋਰ ਇਮਾਮਤ ਨਾਲ ਲੱਗਾ ਵੈਸਾ ਬੀਬੀ ਫਰਮਾਇਆ ਠੀਕ ਹੈ ਵੰਨੋ ਅੱਛਾ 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 ਮੈਂ ਵੱਲ ਪੜਦਾ ਮੈਂ ਹਰ ਆਜ਼ਾਦਾਰ ਦਾ ਨੌਕਰ ਤੇ ਤਾਬੇਦਾਰ ਮੈਨੂੰ ਪਤਾ ਸਾਈਆਂ ਅਜਾ ਹੁਣ ਨਹੀਂ ਆਉਣਾ ਉਹ ਆ ਚੁੱਕੇ ਜਿਹੜੇ ਪੂਰੀ ਦੇ ਵਾਰਿਸ ਹਨ ਉਹ ਪਹੁੰਚ ਚੁੱਕੇ ਅੱਛਾ ਪਰਦੇ ਦੇ ਅੰਦਰੋਂ ਇਹਦੀਆਂ ਦੋ ਮਾਵਾਂ ਆਵੇਂਦੀਆਂ ਇੱਕ ਪਾਲਣ ਵਾਲੀ ਇੱਕ ਅਤਾ ਕਰਨ ਵਾਲੀ ਜਦੋਂ ਕੋਈ ਗਾਫਿਲ ਹੋ ਕੇ ਬੰਦ ਹੈ ਨਾ ਅਤਾ ਕਰਨ ਵਾਲੀ ਤਲੀਆਂ ਟੇਕ ਕੇ ਉੱਠਦੀ ਹੈ ਤੇ ਠੱਡਾ ਸਾਹ ਭਰ ਕੇ ਦੀ ਮੁਕਾਲੀ ਤੇ ਮੇਰਾ ਅਕਬਰ ਡਿੱਠਾ ਜੋ ਕੋਈ ਨਾ ਭਾਈ ਜਾਨ ਮੈਂ ਪਹਿਲੀ ਦਫ਼ਾ ਜਦੋਂ ਕਰਾਚੀ ਗਿਆ ਨਾ ਸ਼ਾਇਦ ਨਜਫ ਮਜਲਸ ਪੜ੍ਹਨੀ ਆਈ ਮੈਂ ਤੇ ਸੈਯਦ ਅਲਮਦਾਰ ਹੁਸੈਨ ਸ਼ਾਹ ਸ਼ੋਰਕੋਟ ਵਾਲੇ ਮਾਲਿਕ ਕਰਵਟ ਕਰਵਟ ਜੰਨਤ ਨਸੀਬ ਫਰਮਾਵੇ ਸ਼ਹੀਦ ਸੈਯਦ ਉਹਨਾਂ ਮਜਲਸ ਪੜ੍ਹੀ ਤੇ ਮੈਂ ਸੁਣੀ ਉਹਨਾਂ ਫਰਮਾਇਆ ਕਿ ਅੱਜ ਚੌਥੀ ਮਜਲਸ ਤੇ ਮੈਂ ਫਿਰ ਸ਼ਹਿਜ਼ਾਦਾ ਅਲੀ ਅਕਬਰ ਪੜੂੰਗਾ ਤੁਸਾਂ ਕਰਾਚੀ ਵਾਲੇ ਆਖਸੋ ਬਈ ਤੂੰ ਮੁਤਵਾਤਰ ਅਲੀ ਅਕਬਰ ਦਾ ਮਸਾਹਿਬ ਕਿਉਂ ਪੜ੍ਹ ਰਹੇ ਉਹਦੀ ਵਜ੍ਹਾ ਇਹ ਕਿਬਲਾ ਸਾਹਿਬ ਮੌਲਵੀ ਸਾਹਿਬ ਬੈਠੇ ਹਨ ਇਹਨਾਂ ਦੇ ਕੋਲ ਪੁੱਛੋ ਜਦੋਂ ਮੈਂ ਪਹਿਲੀ ਮਜਲਸ ਫੁਲਾਂ ਮਕਾਮ ਤੇ ਪੜ੍ਹੀ ਆਈ ਨਾ ਬੜਾ ਗਿਰੀ ਹੋਇਆ ਈ ਤੇ ਰਾਤੀ ਅਸੀਂ ਸੁੱਤਿਆ ਸੀ ਨਾ ਇਹਨਾਂ ਤੇ ਮੈਨੂੰ ਇੱਕ ਕਮਰਾ ਮਿਲੇ ਚੌਥੀ ਮੰਜ਼ਲ ਤੇ ਢਲੀ ਹੋਈ ਰਾਤ ਲੈ ਰੋਂਦੇ ਹੋਏ ਮੇਰੇ ਗੱਲ ਆ ਲੱਗੇ ਤੇ ਇਹਨਾਂ ਦੱਸਿਆ ਮੈਨੂੰ ਖਾਬ ਸਭ ਕੁਝ ਦੱਸਿਆ ਗਿਆ ਅਲਮਦਾਰ ਸ਼ਾਹ ਜਿਹੜੀ ਤੈ ਸ਼ਹਾਦਤ ਪੜ੍ਹੀ ਹੈ ਨਾ ਅਲੀ ਅਕਬਰ ਦੀ ਮਦੀਨੇ ਵਾਲੇ ਸਾਰੇ ਸੈਯਦ ਆਏ ਹੋਏ ਆ ਨਜਫ ਵਾਲੇ ਜਿੱਥੇ ਜਿੱਥੇ ਅਨਸਾਰੇ ਔਰ ਖੁਦ ਸ਼ਹਜ਼ਾਦਾ ਅਲੀ ਅਕਬਰ ਤੇਰੇ ਸਾਹਮਣੇ ਬਹਿ ਕੇ ਆਪਣੀ ਸ਼ਹਾਦਤ ਸੁਣਦਾ ਹੀ ਰਿਹਾ ਤੇ ਰੋਂਦਾ ਹੀ ਰਿਹਾ ਤੋ ਮੇਰਾ ਭਾਈ ਉਹ ਸੈਯਦ ਆ ਸਕਦੇ ਇੱਕ ਸਤਰ ਪੜ੍ਹਨੀ ਹੈ ਜ਼ਿਆਦਾ ਨਹੀਂ ਪੜ੍ਹਨਾ ਤੇ ਇੱਕ ਯਾਦਗਾਰ ਮੁਕਾਨ ਹੋ ਵੰਜੇ ਜ਼ਿੰਦਗੀ ਦਾ ਪਤਾ ਨਹੀਂ ਸੈਯਦ ਪੁੱਤਰ ਦੇ ਸਾਰ ਵਾਲੇ ਪਾਸਿਓ ਕੁਝ ਕਦਮਾਂ ਦੇ ਫਾਸਲੇ ਤੇ ਆ ਕੇ ਰੁਕੇ ਉੱਥੇ ਅਲੀ ਅਕਬਰ ਤੜਪਦਾ ਪਏ ਇਹ ਦੋਵੇਂ ਹੱਥ ਸੀਨੇ ਤੇ
ਫੇਰਾਂ ਦੀ ਏੜੀਆਂ ਜ਼ਮੀਨ ਤੇ ਰਗੜੇ ਇਹ ਕਦੀ ਇਹ ਸੱਜਾ ਰੁਖ ਸਾਰਾ ਗਰਮ ਰੇਤ ਤੇ ਲੱਗਦਾ ਇਹ ਕਦੀ ਖੱਬਾ ਰੁਖ ਸਾਰਾ ਖੂਨੋ ਖੂਨ ਜੀ ਸਮੇਂ ਚੁੱਕ ਮੈਂ ਅਲੀਅਤ ਪਰ ਅਦਾ ਕਰਾਂ ਮੈਂ ਤੇਰੇ ਸਾਹਮਣੇ ਹਕੀਕਤ ਬਿਆਨ ਕਰ ਛੁੜੀ ਤੂੰ ਜਿਤਨੀ ਮੁਕਾਟ ਦੇ ਸਕਦਾ ਦੇ ਅਲੀ ਅਕਬਰ ਨਾਲ ਜ਼ੁਲਮ ਬੜੇ ਹੋਏ ਹੋਏ ਬਹੁਤ ਜ਼ਿਆਦਾ ਤਲਵਾਰਾਂ ਦੇ ਜ਼ੇ ਨਾ ਮਾਰੇ ਇਹ ਕਦੀ ਸੱਜਾ ਰੁਖ ਸਾਰਾ ਕਦੀ ਖੱਬਾ ਗਰਮ ਰੇਤ ਤੇ ਲੱਗਦਾ ਇੱਥੇ ਇਮਾਮ ਪੁੱਤਰ ਨੂੰ ਤੜਪਦਾ ਜਿੱਥੇ ਅਸੀਂ ਦੁਆ ਦੇ ਹੱਥ ਚਾ ਕੇ ਫਰਮੈਂਦੇ ਮਾਲਿਕ ਗਵਾਹ ਰਵੇ ਜਿਹੜਾ ਮੇਰੇ ਨਾਨੇ ਦੀ ਛਬੀ ਆਈ ਉਹੀ ਮੈਂ ਤੇਰੇ ਰਾਹ ਤੇ ਦੇ ਛੋੜੇ ਉਹ ਸੜਿਆ ਤੇ ਮੈਂ ਇੱਥੋਂ ਤਾਈ ਆ ਗਿਆ ਮੈਂ ਹੁਸੈਨ ਹਾਂ ਮੈਂ ਅੱਜ ਅਜ਼ੀਮ ਕੁਰਬਾਨੀਆਂ ਖੜਾ ਦੇਣਾ ਹੁਕਮ ਦੇ ਅੱਗਾ ਵੰਜਣਾ ਜਾਂ ਇੱਥੋਂ ਪਿੱਛਾ ਵੱਲ ਵੰਜਾਂ ਗੈਬ ਤੋਂ ਬਾਅਦ ਆਈ ਵਾਹ ਹੁਸੈਨ ਵਾਹ ਸਾਬਰਾਂ ਦਾ ਸੁਲਤਾਨ ਹੁਸੈਨ ਪੁੱਤਰ ਸਮਝ ਕੇ ਨਹੀਂ ਵਹਿੰਦਾ ਤਾਂ ਸ਼ਹੀਦ ਸਮਝ ਕੇ ਵੰਜ ਅਕਬਰ ਨੂੰ ਬਲਚੀ ਖਾ ਗਈ ਹੁਣ ਸੈਯਦ ਇੰਨੇ ਜਿਵੇਂ ਝਿੱਕ ਵਾਲੇ ਪਾਸੇ ਪਾਣੀ ਆਉਂਦਾ ਇਹ ਅਲੀ ਅਕਬਰ ਇੱਥੇ ਸਿਰਾਂਦੀ ਵਾਲੇ ਪਾਸੇ ਸਾਰਾ ਵਾਲੇ ਪਾਸੇ ਸੈਯਦ ਹੈ ਫਿਰ ਇਸ ਪਾਸੇ ਹੋ ਕੇ ਨਾ ਇਹ ਅਲੀ ਅਕਬਰ ਦਾ ਸਰ ਉੱਤੇ ਖੂਨ ਵੀ ਆਈ ਰੇਤ ਵੀ ਆਈ ਮਿੱਟੀ ਆਈ ਇਹ ਚਾਹ ਕੇ ਇਸ ਜਾਨੂ ਤੇ ਰੱਖੇ ਆਬਾਦ ਨਾਲ ਧੂੜ ਸਾਫ ਕੀਤੀ ਮੂੰਹ ਚੁੰਮਿਆ ਅਕਬਰ ਬੁੜੜੇ ਪਿਓ ਦਾ ਸਲਾਮ ਏ ਸੈਯਦ ਦਾ ਹੱਥ ਉੱਠੇ ਬਾਬਾ ਮੇਰਾ ਹੀ ਸਲਾਮ ਅੱਖਾਂ ਖੁੱਲੀਆਂ ਪਿਓ ਦਾ ਚਿਹਰਾ ਨਜ਼ਰ ਆਇਆ ਆਵਾਜ਼ ਆਉਂਦਾ ਬਾਬਾ ਜਣਿਆ ਮੈਂ ਆ ਧੂੜ ਤੁਹਾਡੇ ਚਿਹਰੇ ਤੇ ਕਿਉਂ ਹੈ ਸੈਯਦ ਦਾ ਤੂੰ ਇੱਕ ਵਾਰੀ ਜਣਿਆ ਮੈਂ ਕਈ ਵਾਰੀ ਜਣਿਆ ਜਿਹੜੇ ਮਾਤ ਵੀ ਬੈਠੇ ਹੋ ਜ਼ਾਕਰ ਗਰ ਮਜਮਾ ਬਿਸਮਿਲਲਾ ਬਿਸਮਿਲਲਾ ਆਬਾਦ ਰਹੇ ਸੈਯਦਾ ਰਾਜ਼ੀ ਹੋਈ ਬਾਬਾ ਧੂੜ ਤੁਹਾਡੇ ਚਿਹਰੇ ਤੇ ਕਿਉਂ ਹੈ ਸੈਯਦਾ ਦੇ ਬਹੁਆ ਔਖਾ ਆਇਆ ਤੇਰੀ ਲਾਸ਼ ਉੱਤੇ ਮੈਂ ਦਾ ਅਕਬਰ ਪੁੱਤਾ ਨੇ ਇਹ ਵੀ ਜਾਣਦਾ ਬਿਸਮਿਲਲਾ ਬਿਸਮਿਲਲਾ ਓ ਬਹੁਆ ਔਖਾ ਆਇਆ ਤੇਰੀ ਲਾਸ਼ ਉੱਤੇ ਮੈਂ ਦਾ ਅਕਬਰ ਪੁੱਤਰਾ ਨੇ ਇਹ ਵੀ ਜਾਣਦਾ ਹਾਂ ਬਹੁਆ ਔਖਾ ਲੱਥਾ ਏ ਮੈਂ ਦਾ ਲਾਜ਼ੇਦਾ ਮੁਕਾ ਲਈਏ ਤਮਹੀਦ ਮੈਂ ਪੜਾ ਸੱਤਰ ਇਹ ਸਾਰੇ ਮੁਕਾਣੀ ਆਏ ਹੋਏ ਇੱਥੇ ਕੋਈ ਤਮਾਸ਼ ਵੀ ਨਹੀਂ ਇਹ ਸਾਰੇ ਆਜ਼ਾਦਾਰ ਇਤਨੇ ਤਾਈ ਮੋਮਿਨ ਨਹੀਂ ਰਜਦੇ ਜਿਤਨੇ ਤਾਈ ਰਜ ਕੇ ਰੋਵੇ ਨਹੀਂ ਬਿਸਮਿਲਲਾ ਬਿਸਮਿਲਲਾ ਓ ਬਹੁ ਔਖਾ ਆਇਆ ਤੇਰੀ ਲਾਸ਼ ਉੱਤੇ ਮੈਂ ਦਾ ਅਕਬਰ ਪੁੱਤਾ ਨੇ ਇਹ ਵੀ ਜਾਣਦਾ ਬਿਸਮਿਲਲਾ ਬਹੁਆ ਔਖਾ ਲੱਥਾ ਏ ਮੈਂ ਡਲਾ ਲੈਦਾ ਜੀਂਦਾ ਖੇਮੇ ਮੈਂ ਘਿਨ ਵਜਣਾ ਤੇਰੀਆਂ ਫੁੱਫੀਆਂ ਦਾ ਫਰ ਬਿਸਮਿਲਲਾ ਬਿਸਮਿਲਲਾ ਨਾ ਕਰਾਂ ਨਾ ਕਰਾਂ ਲਖ ਬਿਸਮਿਲਲਾ ਆਬਾਦ ਰਹਾ ਬਿਸਮਿਲਲਾ ਮਸਤਾ ਰਵੇ ਬਿਸਮਿਲਲਾ ਕੀ ਬਾਤ ਹੈ ਬੜੀ ਰੂਹਾਨੀਅਤ ਹੈ ਬੜੀ ਰੂਹਾਨੀਅਤ ਹੈ ਸਾਈਂ ਮਨਜ਼ੂਰ ਕਰ ਰਹੇ ਤੁਹਾਡੀ ਔਰ ਮੇਰੀ ਨੌਕਰੀ ਸਾਈਂ ਕਬੂਲ ਕਰ ਰਹੇ ਮੋਹਰਾਂ ਪਈਆਂ ਲੱਗਦੀਆਂ
ਉਹ ਸਤਾ ਸੁਣਾਵਾਂ ਜਿਹੜੀ ਸੁਣਾਵਣਾ ਚਾਹੁੰਦਾ ਦੁਆ ਦੇਵਾਂ। ਇਮਾਮ ਨੇ ਫਰਮਾਇਆ ਅਕਬਰ ਲਾਲ ਅੱਗੇ ਤੂੰ ਮੈਨੂੰ ਦੋ ਹੱਥਾਂ ਨਾਲ ਸਲਾਮ ਕਰੇਂਦਾ ਹੂੰ, ਅੱਜ ਇੱਕ ਹੱਥ ਨਾਲ ਕਿਉਂ? ਬਾਬਾ ਦੋਇਆ ਤਲੇ ਉਹ ਸ਼ਾਇ ਛੁਪਾਈ ਪਿਆ ਜਿਹੜੀ ਬੁੱਢੜਾ ਪਿਓ ਨਹੀਂ ਦੇਖ ਸਕਦਾ। ਸੈਯਦਾ ਦੇ ਹੱਥ ਚ ਮੈਂ ਇਮਾਮ ਜੇ ਬੱਚੀ ਮਾਰੀ ਕੱਢੀ ਨਹੀਂ ਬਾਬਾ ਤੇਰੀ ਕਸਮ ਜਾਣ ਕੇ ਬਣ ਕੇ ਤੁਰ ਗਏ। ਕਿਉਂ ਬਾਬਾ ਤੁਹਾਡਾ ਸਬਰ ਦੇਖਣਾ ਚਾਹੁੰਦੇ ਨੇ। ਇਮਾਮ ਨੇ ਆਸਤੀ ਨਾ ਉਲਟੀ ਹਨ, ਪੱਥਰ ਨਹੀਂ ਤੇਰੇ ਅੰਦਰ, ਮੈਨੂੰ ਪਤਾ ਹੈ ਤੂੰ ਮੋਮਨ ਹੈ ਆਜ਼ਾਦਾਰ ਤੇ ਮੁਕਾਣੀ, ਸੱਤਰ ਬਹੁ ਔਖੀ ਹੈ, ਆਸਤੀ ਨਾ ਉਲਟੀ ਹੈ। ਦੋਵੇਂ ਸਾਨੂੰ ਪੁੱਤਰ ਦੇ ਸੱਜੇ ਪਾਸੇ ਜ਼ਮੀਨ ਤੇ ਲਾਇਨ। ਇਹ ਅਲੀ ਅਕਬਰ ਦਾ ਸੀਨਾ ਨਾ ਦੇ ਅਲੀ ਪਰ ਕੇ ਇਮਾਮ ਨੇ ਬਰਛੇ ਚ ਹੱਥ ਪਏ। ਢੇਰ ਗੱਲਾਂ ਜਿਹੜੀ ਛੋੜ ਗਏ ਇਮਾਮ ਨੇ ਬਰਛੀ ਨੂੰ ਹਲਾਏ, ਕਾਇਨਾਤ ਹਲ ਗਈ। ਅਲੀ ਅਕਬਰ ਆਪਣੇ ਦੋਵੇਂ ਹੱਥ ਪਿਉ ਦੀ ਡਾਲੀ ਤੇ ਲੈਣ, ਬਾਬਾ ਮੈਂ ਨਹੀਂ ਹਲਿਆ ਜ਼ਮੀਨ ਹਲੀ ਹੈ। ਸੈਯਦਾ ਦਾ ਸਿਰਫ ਜ਼ਮੀਨ ਨਹੀਂ ਕਾਇਨਾਤ ਹਲ ਗਈ ਹੈ। ਸਦਕੇ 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 ਸੈਣ ਤੁਹਾਡਾ ਮਾਤਮ ਕਬੂਲ ਫਰਮਾਵੇ, ਇਹ ਪੁਰਸਾ ਤੁਹਾਡਾ ਸੈਣ ਕਬੂਲ ਫਰਮਾਵੇ। ਬਿਸਮਿਲਾ ਕਰਾਂ ਆਬਾਦ ਰਹੋ, ਪੂਰੀ ਕਾਇਨਾਤ ਹਲ ਗਈ ਏ। ਬਾਬਾ ਇੱਕ ਸਵਾਲ ਏ ਜੀ ਮੇਰਾ ਲਾਲ, ਬਾਬਾ ਇਹ ਬਰਛੀ ਇੰਜ ਨਹੀਂ ਨਿਕਲਣੀ, ਇਹ ਮਸ਼ਹੂਰ ਏ, ਇਹ ਸਤਰ ਜਿਹੜੀ ਮੈਂ ਪੂਰੇ ਦੁਨੀਆ ਤੇ ਪੜ੍ਹੀ ਇਹ ਸਤਰ ਔਖੀ ਬਾਈ ਜਾਨ, ਕਿਉਂਕਿ ਨਵੇਂ ਕਲਾ ਜ਼ਾਕਰ ਜੋ ਅਲੀ ਅਕਬਰ ਦਾ, ਠੀਕ ਹੈ ਮੈਂ ਥੱਕਾ ਖੜਾ, ਸੈਣ ਕਬੂਲ ਕਰੇ ਸੀ ਇਨਸ਼ਾਅੱਲਾ, ਮੌਜਾ ਮੇਰੀ ਸੈਣ ਦਾ ਦੇਖ। ਸੈਯਦਾ ਦਾ ਕਿਉਂ ਨਹੀਂ ਨਿਕਲਦੀ ਅਲੀ ਅਕਬਰ ਦੇ ਬਾਬਾ ਨੇ ਦੇ ਤਰੇ ਮੂਹੇਨ, ਬਾਬਾ ਇੰਦੀਆਂ ਕੁੰਡੀਆਂ ਮੁੜੀਆਂ ਹੋਈਆਂ। ਮੈਂ ਰੁਕ ਰੁਕ ਕੇ ਪਰਦਾ ਪਿਆ ਜੂ, ਇਹ ਕੱਚੀ ਹੈ, ਮਾਰਨਾ ਨਹੀਂ ਮੇਰਾ ਮਕਸਦ। ਬਾਬਾ ਇਹ ਕੁੰਡੀ ਮੇਰੇ ਜਿਗਰ ਚ ਦੋ ਪਸਲੀਆਂ ਨਾਲ ਫਸ ਗਈ ਹੈ। ਸੈਯਦਾ ਦਾ ਦਸਾ ਕਿਵੇਂ ਕੱਢਾ ਅਲੀ ਅਕਬਰ ਦੇ ਬਾਬਾ ਸੱਜਾ ਸਾਨੂੰ ਮੇਰੀ ਛਾਤੀ ਤੇ ਰੱਖ ਲੈ, ਡਾਲੀ ਚੁੰਮ ਕੇ ਆ ਦਿਨ ਤੇਰੀ ਸਲਾਹ ਤੂੰ ਸਦਕੇ। ਬਿਸਮਿਲਾ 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 ਕਰੀਏ ਮਾਤਮ ਭਾਈ, ਕਰੀਏ ਮਾਤਮ। ਸੈਯਦ ਇੱਕ ਜਾਨੂ ਨਹੀਂ ਦੋ ਰੱਖੇ, ਇੱਕ ਸਜਿਓ ਇੱਕ ਖੱਬਿਓ, ਦੁਆ ਪੈ ਦੇਣਾ। ਹੁਣ ਬਰਛੇ ਛੱਤ ਪਏ ਅਜੇ ਨਾ ਦੇ ਅਲੀ ਬੈਠੇ ਪੜਦੇ ਹਨ, ਅਲੀ ਅਕਬਰ ਦੀ ਅੱਖਾਂ ਬੰਦ ਹੋ ਗਈਆਂ। ਭਾਵੇਂ ਜੋ ਸਬਰ ਦਾ ਸੁਲਤਾਨ ਹੈ ਬਰਛੀ ਛੁੱਟ ਗਈ, ਪੁੱਤਰ ਦੇ ਮੂੰਹ ਤੇ ਝੁੱਕਿਆ ਤੇ ਅਕਬਰ ਅੱਖੀ ਬੰਦ ਨਾ ਕਰ, ਮੇਰੀਆਂ ਭੇੜਾਂ ਦਰਵਾਜ਼ੇ ਤੇ ਖੜੀਆਂ, ਮੈਂ ਜੀਂਦਾ ਮਿਲਾਉਣਾ ਮੇਰਾ ਭੇੜਾਂ ਦੇ ਨਾਲ ਵਾਦੇ। ਜਿਹੜੇ 18 ਸਾਲਾਂ ਦੇ ਜਵਾਨ ਬੈਠੋ ਮੇਰੇ ਪਾਸ ਦੇਖੇ, ਪਿਉ ਦੀ ਝੋਲੀ ਜਵਾਨ ਤਰ ਪਿਆ, ਬਾਬਾ ਜੀ ਮੈਂ ਤੁਹਾਨੂੰ ਪਿਆਰੀਆਂ ਮਦੀਨੇ ਵਾਲੀ, ਮੈਨੂੰ ਤੁਸਾਂ ਹੁਣ ਵਾਅਦਾ ਕੀਤਾ ਹੈ, ਮੈਂ 28 ਰਜਬ ਪਹਿਲੇ ਮੇਰੀ ਭੈਣ ਮਿਲਾ। ਸੈਯਦਾ ਤੇ ਦੇਖੋ ਮੇਰਾ ਸੋਹਣਾ ਬੱਚੜਾ, ਇਮਾਮ ਨੇ ਐਨਕ ਇਮਾਮਤ ਲਾਈ, ਅਲੀ ਅਕਬਰ ਦਾ ਬਾਬਾ ਮਦੀਨਾ ਆ ਗਏ, ਇਹ ਸਾਡਾ ਵਿਹੜਾ ਹੈ। ਬਾਬਾ ਵਿਹੜਾ ਖਾਲੀ, ਸਾਰੇ ਜੰਦਰੇ ਲੱਗੇ ਹੋਏ ਨੇ, ਇੱਥੇ ਤਾਂ ਮੇਰੀ ਭੇਣ ਕਾਈ ਨਹੀਂ। ਬਾਬਾ ਇਹ ਹੁਣ ਮੈਨੂੰ ਨਾਨੇ ਦਾ ਰੌਜ਼ਾ ਨਜ਼ਰ ਆ ਗਿਆ, ਇਹ ਹਲਦਾ ਕਿਉਂ ਹੈ? ਸੈਯਦਾ ਦੇ ਅਜੇ ਨਾ ਹੱਲੇ, ਲੱਗੇ ਅਕਬਰ ਨੂੰ ਨੇਜ਼ਾ ਤੇ ਰੌਜ਼ਾ ਨਾਨੇ ਦਾ ਨਾ ਹੱਲੇ, ਬਾਬਾ ਇੱਥੇ ਕਾਈ ਨਹੀਂ। ਸੈਯਦਾ ਦੇ ਉੱਥੇ ਵੇਖ ਜਿੱਥੇ ਪੇਰ ਲਵਾਇਆ ਹੈ ਅਲੀ ਅਕਬਰ ਦਾ ਬਾਬਾ, ਹੱਥ ਰੋਕੋ ਲੱਭ ਪਈਏ ਗਰਮੀ ਦਾ ਧੀਏ, ਪੇਰਾਂ ਦੇ ਨਿਸ਼ਾਨਾ ਥੇ ਹੋ ਗਈ ਮਨਜ਼ੂਰੀ। ਉਹ ਸਤਰ ਪੜਨ ਲੱਗਾ ਜਿਹੜੀ ਵੱਡੀ ਔਖੀ, ਅੱਲਾ ਜਾਣੇ ਮੈਂ ਪੜ ਸਾਂ ਕਿਵੇਂ, ਆਜ਼ਾਦਾਰ ਸੁਣ ਸਕ ਕਿਵੇਂ ਔਖੀ ਸਤਰ। ਬਾਬਾ ਹੱਥ ਹਟਾ ਲਓ, ਤੁਹਾਡੀਆਂ ਭੈਣਾਂ ਨੂੰ ਮਿਲਣਾ, ਕੱਚੀ ਆ ਲਓ, ਇਹ ਔਖੀ ਸਤਰ ਹੈ ਭਾਈ।
ਹੱਥ ਹਟਾ ਲਓ ਵਾ ਤੁਹਾਡੀਆਂ ਭੈਣਾਂ ਨੂੰ ਮਿਲਣਾ ਆਪੇ ਹੱਥ ਪੈਰ ਸਿੱਧੇ ਕੀਤੇ ਹਾਂ ਬਾਬਾ ਬੱਚੀ ਕੱਢੋ ਤੁਹਾਡੀਆਂ ਭੈਣਾਂ ਨੂੰ ਮਿਲਣਾ ਬਾਬਾ ਦੇਖਣ ਮੇਰੇ ਹੱਥ ਆਜ਼ਾਦ ਮੇਰੇ ਪੈਰ ਆਜ਼ਾਦ ਕੋਈ ਬੱਧਿਓ ਤਾਂ ਨਹੀਂ ਨਹੀਂ ਅਕਬਰ ਬਾਬਾ ਤੇਰੀ ਕਸਮ ਹੈ ਭਾਵੇਂ ਇਹ ਆਜ਼ਾਦ ਹਨ ਹਲਸਨ ਨਹੀਂ ਜਿਵੇਂ ਦਿਲ ਲੈ ਬੱਚੀ ਕੱਢੋ ਉਫ ਨਾ ਕਰੇ ਸਾ ਸੈਦ ਅਕਬਰ ਫਿਰ ਵੇਖ ਪੱਟੀ ਮੇਰੀ ਅੱਖੀ ਤੇ ਕੋਈ ਨਹੀਂ ਮੈਂ ਹੁਸੈਨਾ ਮੇਰਾ ਹੱਥ ਨਾ ਕੰਬਦਾ ਵਿੱਚ ਬਾਬਾ ਬਰਛੀ ਕੱਢੋ ਪਰ ਇੱਕ ਮੇਰਾ ਸਵਾਲ ਹੈ ਇਸ ਬਰਛੀ ਨਿਕਲਣ ਤੋਂ ਬਾਅਦ ਮੈਂ ਬਚਣਾ ਕੋਈ ਨਹੀਂ ਇਹ ਫਰਮਾਇਓ ਕੋਈ ਦੇਖਣਾ ਹੈ ਸੈਯਦਾ ਦੇ ਸਾਰੇ ਨਬੀ ਆ ਗਏ ਆਦਮ ਦੁਗਹਿਨ ਕੇ ਨਾਨੇ ਤਾਈਂ ਸਾਰੇ ਨਬੀ ਟਿੱਬੇ ਤੇ ਆ ਗਏ ਬਾਬਾ ਦਾਦੇ ਇਬਰਾਹਿਮ ਨੂੰ ਆਖੋ ਇੱਥੇ ਆਵੇ ਦਾਦਾ ਇਸਮਾਇਲ ਆਵੇ ਦਾਦੀ ਹਾਜਰਾ ਆਵੇ ਜਦੋਂ ਸਾਰੇ ਨਬੀ ਆ ਗਏ ਅਲੀ ਅਕਬਰ ਦਾ ਬਾਬਾ ਹੁਣ ਬੱਚੀ ਕੱਢ ਇਮਾਮ ਨੇ ਨਾ ਦੇ ਅਲੀ ਪਰ ਕੇ ਬੱਚੇ ਛੱਤ ਪਏ ਕੱਚੀ ਵਾਲੇ ਸੈਯਦ ਦੇ ਨਾਰੇ ਤਕਬੀਰ ਬੁਲੰਦ ਕੀਤਾ ਅੱਲਾਹ ਅਕਬਰ ਅੱਲਾ ਗਵਾਹ ਹੈ ਬੱਚੀ ਕੱਲੀ ਨਹੀਂ ਜਿਗਰ ਨਾ ਲਗਾਏ ਨਬੀ ਕੰਨ ਕਰਕੇ ਤੁਰਨ ਲੱਗੇ ਆਦਨ ਅੱਲਾ ਤੂੰ ਜਾਣ ਹੁਸੈਨ ਜਾਣੇ ਇਹ ਇਨ ਕਪੜੇ ਦਾ ਤਾਬ ਬਣਾਏ ਇਮਾਮ ਨੇ ਇਹ ਤੇ ਇਹ ਜਿਹੜਾ ਜ਼ਖਮ ਹੈ ਨਾ ਵਿੱਚੋਂ ਖੂਨ ਦਾ ਪਰਨਾਲਾ ਸ਼ੁਰੂ ਹੈ ਇਸ ਜ਼ਖਮ ਵਿੱਚ ਇਹ ਕਪੜਾ ਦੇ ਕੇ ਨਾ ਉਤੋਂ ਇਮਾਮ ਨੇ ਆਪਣਾ ਸੀਨਾ ਦੇ ਲਏ ਸੈਯਦਾ ਦੇ ਖੂਨ ਮੈਂ ਬੰਦ ਕਰ ਲਈ ਮੈਂ ਤੈਨੂੰ ਜੀਜਾ ਭੇਣੀ ਕੋਲ ਖਿਲਵਣੇ ਹੱਕ ਬਣਦਾ ਈ ਤੂੰ ਮੇਰੀ ਲਾਜ ਚਾਵੇਂ ਆ ਮੇਰੀ ਕਿਸਮਤ ਇਹਦੇ ਪੁੱਤਰ ਖਿਡਾਈਆਂ ਤੇਰੀ ਲਾਸ਼ ਨਾ ਚਾਹੀਆਂ ਆਪਣੀਆਂ ਬਾਵਾਂ ਮੇਰੇ ਗੱਲ ਚ ਪਾ ਅਲੀ ਅਕਬਰ ਪਿਓ ਦੇ ਗੱਲ ਚ ਬਾਹੀ ਪਾਈਆਂ ਇਹ ਅਲੀ ਅਕਬਰ ਦਾ ਸਰ ਪਿਓ ਦੇ ਮੋਢੇ ਤੇ ਇੱਥੇ ਇਹ ਕਮਰ ਦੇ ਪਿੱਛੋਂ ਇਮਾਮ ਦੇ ਹੱਥੇ ਪੁੱਤਰ ਦੇ ਇੱਥੇ ਕਮਰ ਦੇ ਪਿੱਛੋਂ ਇਹ ਪੇਰ ਜ਼ਮੀਨ ਚੁੰਮਦੀ ਆਂਦੀ ਬਿਲਕੁਲ ਸਹੀ ਹੈ ਸਾਰਿਆਂ ਕੋਲ ਤੋਂ ਸੁਣੇ ਲਾਜ਼ੇ ਲਾਜ਼ੇ ਬਾਅਦ ਅਲੀ ਅਕਬਰ ਦਾ ਵਜ਼ਨ ਪਿਓ ਦੇ ਹੱਥਾਂ ਤੋਂ ਘਟਦਾ ਗਿਆ ਸੈਯਦ ਦਾ ਕੌਣ ਮਦਦ ਕਰਨ ਵਾਲੇ ਇੱਕ ਪਾਸੇ ਵਾਲਾ ਹੀ ਮੈਂ ਤੇਰਾ ਨਾਨਾ ਮੁਹੰਮਦ ਆ ਤੇ ਪਾਸੇ ਵਾਲਾ ਹੀ ਮੈਂ ਤੇਰਾ ਬਾਬਾ ਅਲੀ ਆ ਕਿਦੂ ਆਵਾਜ਼ ਆਈ ਮੈਂ ਹਸਨ ਆ ਇੱਕ ਪਾਸੇ ਵਾਲਾ ਹੀ ਮੈਂ ਤੇਰੀ ਮਾਂ ਬਥੂਲਾ ਸੈਯਦ ਕਦਮ ਹਿੱਕ ਜਾਂਦਾ ਹੈ ਖੇਮੇ ਵਾਲੇ ਪਾਸੇ ਕਈ ਕਈ ਵਾਰੀ ਪੁੱਤਾਂ ਦਾ ਮੂੰਹ ਚੁੰਮਦੇ ਨੇ ਉਬਾਲਾ ਨਾ ਹੋਵੇ ਮੈਂ ਦੀਆਂ ਭੇਣੀ ਖੜੀਆਂ ਮੈਂ ਪਹੁੰਚ ਗਿਆ ਜਦੋਂ ਖੇਮੇ ਨੇੜੇ ਆਏ ਇਹ ਬਾਵਾਂ ਅਲੀ ਅਕਬਰ ਦੇ ਪਿਓ ਦੇ ਗੱਲ ਚ ਇਹ ਇਨ ਛੁੱਟ ਗਈਆਂ ਇਹ ਸਰ ਇੱਥੋਂ ਲਾਣਾ ਸ਼ੁਰੂ ਹੋਏ ਤੇ ਇਹ ਇੱਥੇ ਹੱਥ ਆ ਗਏ ਤੇ ਚਿਹਰੇ ਤੇ ਮੌਤ ਦੀ ਜ਼ਰਦੀ ਆ ਗਈ ਹੈ ਸੈਯਦ ਜਲਦੀ ਦੇ ਨਾਲ ਜ਼ਮੀਨ ਤੇ ਬੈਠਾ ਹੈ ਪੁੱਤਰ ਦਾ ਮੂੰਹ ਖੇਮੇ ਕੀਤਾ ਹੈ ਸੈਯਦ ਆਦਾ ਹੈ ਜਿੰਨਾ ਮਿਲਣਾ ਹੈ ਜੀਦ ਓ ਅਕਬਰ ਖਾਵਾ ਹੁਣ ਜਲਦੀ ਬਾ ਮਿਲਣਾ ਜੀਂਦੇ ਅਕਬਰ ਖਾਂ ਹੁਣ ਜਲਦੀ ਬਾਹਰ